ਜਿਹੜੀ ਮਾਰਦੀ ਕੁੱਕੜ ਦੀ ਸੁਣਾ ਦੇ ਪਹਿਲਾਂ ਯਾਰ ਰਾਤ ਨੂੰ ਪਹਿਲਾਂ ਕੁੱਤੇ ਸ਼ੁਰੂ ਕਰਦੇ ਯਾਰ। ਚੱਲ ਕੁੱਤਾ ਦਾ ਭੌਂ। ਠੀਕ ਹੈ ਇਹ ਕੁੱਤੇ ਦੇ ਡੰਡਾ ਵੱਜਦਾ ਆ ਤੇ ਕੁੱਤੇ ਸੱਟ ਲੱਗਦੀ ਆ ਕੁੱਤਾ ਨਾ ਕੁੱਕੜ ਵਾਂਗ ਹੈ ਜਾਂ ਕੁੱਕੜੀ ਅੰਡਾ ਦੇ ਕੇ ਉੜਦੀ ਆ ਤੇ ਕੁੱਕੜੀ ਰਾਲਾ ਪਾਉਂਦੀ ਆ। और बकरी बकरा है दादा शेली कट्टा ਜਿਹੜੀ ਜਿੱਤੇ ਪਹਾੜੀ ਕਾਂ ਜਿਹੜਾ ਪਹਾੜੇ ਕੌਂ ਰਹਿੰਦੇ ਨਾ ਉਹ ਆਪਣੇ ਦਾ ਏਦਾਂ ਬੋਲਦੇ ਆ ਪਹਾੜੀ ਕਾਂ ਦਾ ਬੋਲਦੇ ਆ। ਕਬੂਤਰ ਏਦਾਂ ਬੋਲਦਾ ਘੋੜਾ ਹੋਰ ਅਜਾ ਸੇ ਮੇਨ ਰੋਡ ਤੇ ਟਾਂਗਾ ਤੁਰਿਆ ਹੁੰਦਾ ਤੇ ਘੋੜੇ ਦੇ ਪੈਰ ਵੱਜਦੇ ਆ ਮੇਨ ਰੋਡ ਪਰ ਉਹ ਘੋੜੇ ਦੇ ਪੈਰ ਏਦਾਂ ਕਰਦੇ ਆ। ਰੋਟੀ ਪਾਈ ਕੁੱਤੇ ਰੋਟੀ ਦੀ ਰੋਟੀ ਨਹੀਂ ਇਹ ਕੁੱਤੇ ਨੂੰ ਜ਼ਿਆਦਾ ਨਾ ਆਪਾਂ ਲੈ ਕੁੱਤੇ ਦੀਆਂ ਲੈਟਰਿੰਗ ਆਈ ਹੁੰਦੀ ਕੁੱਤਾ ਰੋਂਦਾ ਹੁੰਦਾ ਮੈਨੂੰ ਉਹਨੇ ਲੈਟਰਿੰਗ ਲਿਜਾਓ ਤੇ ਕੁੱਤਾ ਪਹਿਲਾਂ ਕਹ ਦਿੰਦਾ ਇਹ ਕੁੱਤਾ ਭੌਂਦਾ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਫੇਰ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਕਈ ਸੰਗਾਂ ਦੀ ਭਾਵੇਂ ਚੇਤਾ ਨਹੀਂ ਰਹਿੰਦਾ।